हाँ जी भाई, क्या हाल है सभी का जी। भाई यार आज अपन ये ना आवाज़ आ रही है इसकी ना, पूरी में से आवाज़ आ रही है। मैं आपको चेक करवाता हूँ, ठीक है जी। कर भाई गड्डी स्टार्ट कर, ठीक है ना, फिर आपको बताते हैं। ये देख सकते हैं जी, आवाज़ है जी, स्टार्टिंग में आवाज़ आती है, बैरिंग की आवाज़ है। ਹੁਣ ਆਪਾਂ ਬੈਰਿੰਗ ਇਹਨੂੰ ਖੋਲेंगे, ਉਹਦੇ ਬਾਅਦ ਫਿਰ ਮੈਂ ਤੁਹਾਨੂੰ ਸਟਾਰਟਿੰਗ ਦੀ ਆਵਾਜ਼ ਦਿਖਾਉਂਗਾ ਕਿਵੇਂ ਦੀ ਹੋ ਗਈ ਗੱਡੀ ਦੀ ਸਟਾਰਟਿੰਗ, ਤੇ ਪਹਿਲਾਂ ਕਿਵੇਂ ਦੀ ਸੀ। ਹਾਂਜੀ ਬਾਈ ਦੇਖ ਸਕਦੇ ਆ, ਇਹਨਾਂ ਦੇ ਵਿੱਚੋਂ ਨਾ ਆਵਾਜ਼ ਆ ਰਹੀ ਹੈ ਆਹ ਬੈਰਿੰਗ ਦੇ ਜਿਹੜੇ ਖਰਾਬ ਹੈ। ਹੁਣ ਆਪਾਂ ਇਹਨਾਂ ਨੂੰ ਨਵੇਂ ਬੈਰਿੰਗ ਪਾਵੇਂ, ਠੀਕ ਹੈ ਨਾ, ਫਿਰ ਤੁਹਾਨੂੰ ਚੈੱਕ ਕਰਾਉਂਦੇ ਆ, ਠੀਕ ਹੈ ਜੀ। ਹਾਂਜੀ ਬਾਈ ਆਹ ਆਪਾਂ ਨੇ ਲਿਆਉਣ ਲਏ, ਆਪਾਂ ਨੇ ਪਹਿਲੇ ਇਹਦੇ 'ਚ ਇੱਕ ਦੇ ਵਿੱਚ ਪ੍ਰੋਬਲਮ ਸੀਗੀ ਕਿਉਂਕਿ ਗੱਡੀ ਕਾफ़ी ਚਲੀ ਹੋਈ ਹੈ, ਤੇ ਆਪਾਂ ਨੇ ਕਿਹਾ ਵੀ ਹੁਣ ਸਾਰੇ ਹੀ ਬਦਲ ਦਿਓ, ਠੀਕ ਹੈ ਨਾ। ਆਹ ਆਪਾਂ ਨੇ ਨਵੇਂ ਪਾ ਦੇ, ਤੇ ਜਿਹੜਾ ਆਹ ਬੈਰਿੰਗ ਹੈ ਇਹਦੇ 'ਚ ਆਪਾਂ ਨੇ ਜਿਹੜਾ ਬੈਰਿੰਗ ਹੁੰਦਾ ਉਹ ਠਕਵਾ ਦਿਆ। ਪਹਿਲੇ ਬੈਰਿੰਗ ਆ ਸੀਗਾ ਜੀ, ਤੇ ਹੁਣ ਆਪਾਂ ਨੇ ਇਹਦੇ 'ਚ ਨਵਾਂ ਬੈਰਿੰਗ ਠਕਵਾ ਦਿਆ ਕਿਉਂਕਿ ਆਹ ਮਾਰਕੀਟ ਦੇ ਵਿੱਚੋਂ ਮਿਲਦਾ ਨਹੀਂ ਹੈਗਾ ਬੈਰਿੰਗ, ਤੇ ਅਸੀਂ ਫਿਰ ਪੁਲੀ ਜਿਹੜੀ ਹੁੰਦੀ ਆ ਮਿਲਦੀ ਨਹੀਂ ਹੈਗੀ, ਇਸ ਕਰਕੇ ਆਪਾਂ ਨੇ ਆਹ ਇਹਦੇ 'ਚ ਬੈਰਿੰਗ ਠਕਵਾ ਦਿਆ। ਹੁਣ ਮੰਨ ਲਓ ਆਹ ਤੁਸੀਂ ਮੰਨ ਲਓ ਨਵੀਂ ਹੋ ਗਈ ਕਾਰ, ਤੇ ਹੁਣ ਆਪਾਂ ਨੇ ਇੱਕ ਬੈਲਟ ਵੀ ਪਾਈ ਇਹਦੇ 'ਚ, ਸਾਰਾ ਮੰਨ ਲਓ ਸਾਰਾ ਪੈ ਗਿਆ। ਹੁਣ ਗੱਡੀ ਸਟਾਰਟ ਕਰਕੇ ਦਿਖਾਉਂਦੇ ਆ ਤੁਹਾਨੂੰ, ਓਕੇ। ਹਾਂਜੀ ਤੁਸੀਂ ਦੇਖ ਸਕਦੇ ਆ, ਲਓ ਕਰੋ ਵੀਰੇ ਸਟਾਰਟ ਕਰੋ। ਆ ਤੁਸੀਂ ਦੇਖ ਸਕਦੇ ਜਮੀ ਸਾਇਲੈਂਟ ਹੋ ਗਿਆ। ਹੁਣ ਆਪਾਂ ਨੇ ਇਹਦੇ 'ਚ ਨਵੀਂ ਬੈਲਟ ਵੀ ਪਾਈ ਹੈ, ਠੀਕ ਹੈ ਨਾ, ਤੇ ਆ ਤੁਸੀਂ ਦੇਖ ਸਕਦੇ ਹੁਣ ਕੋਈ ਆਵਾਜ਼ ਨਹੀਂ ਰਹੇਗੀ ਇੰਜਣ ਦੀ। ਬਾ ਕਰ ਦੋ ਇਹਦੇ ਬੰਦ। ਆ ਦੇਖੋ ਜੀ ਪੁਰਾਣੀ ਬੈਲਟ ਸੀਗੀ, ਠੀਕ ਹੈ ਜੀ। ਆ ਤੇ ਆ ਨਹੀਂ, ਆ ਬੈਲਟ 900 ਰੁਪਏ ਦੀ ਬੈਲਟ ਆਈ ਹੈ, ਠੀਕ ਹੈ ਜੀ। ਬਾਕੀ ਆ ਜਿਹੜੇ ਆਏ ਆ ਆ ਸਮਾਨ, ਠੀਕ ਹੈ ਜੀ। ਆਪਾਂ ਨੇ ਨਵਾਂ ਬੈਰਿੰਗ ਪਾ ਦਿਆ ਸੀ, ਓਕੇ ਜੀ। ਬਾਕੀ ਤੁਹਾਨੂੰ ਮੈਂ ਦੱਸਦਾ ਜਿਵੇਂ ਵੀ ਹੋਇਆ।